ہر سماعت فرما لیں. 11 اگست سفر کی پہلی اتوار موضع 14 میں ملک پور 14 میں مجلس اعزاز منعقد ہوگی, جس میں ملک کے نامور علماء و ذاکرین خطاب فرمائیں گے. ماچھی وال کے صفدر صاحب ہے کوئی, ان کی فیملی باہر انتظار کر رہی ہے. ماچھی وال کے صفدر صاحب ہے, اعلان سماعت فرما رہے ہیں. 8 سفر بمقام منڈیر براستہ کلے وال سیدہ میں سے عزام منعقد ہوگی, جس میں پڑھنے والے ہیں ساجد حسین بخاری, ڈیرہ اسماعیل خان, ذاکر غلام عباس بکر, علامہ کرامت عباس حیدری, علی عباس نوتک, سید اظہار حسین شرازی اور دیگر علماء و ذاکرین خطاب فرمائیں گے. 13 سفر آسام رسول پور میں مجلس عزام منعقد ہوگی, جس میں ملک کے نامور علماء و ذاکرین خطاب فرمائیں گے. 12 تا 16 جماعت ثانیہ یام سیدہ فاطمہ زہرا سلام اللہ علیہا مرکزی امام بارگاہ میں 5 مجالس ہوتی ہیں, ملک کے نامور علماء و ذاکرین خطاب فرمائیں گے. 2 ربیع الاول کو شادمان کالونی میں گجرات میں پڑھنے والے ہیں علی احمد جویا, نجم الحسن شرازی, عالم عباس بٹی صاحب, کامران بی اے صاحب. اور 11 ربیع الاول کو بمقام چنڈالا, کل 27 محرم کو جوگی محلہ میں سید ریاض حسین رضوی چوک پر خطاب فرمائیں گے. نعرہ تکبیر اللہ اکبر, نعرہ رسالات, یا نعرہ حیدری, کسی طرف کے محتاج نہیں ہیں. ذاکر اہل بیت قاری القصائد سید عمران حیدر شاہ صاحب, آپ بورے والا آپ کے سامنے ممبر پر موجود ہے. استدعا کروں گا کہ فضائل و مصائب آل محمد بیان فرمائے. ان کی آمد پر نعرہ تکبیر اللہ, نعرہ رسالت, نعرہ حیدری, برائے خوشنودی محمد و اہل بیت محمد بلند تر صلوات. دعا ظہور حجت خدا. بسم اللہ الرحمن الرحیم. اللہم قل لولیک الحجت ابن الحسن عسکری علیہ السلام صلوات, صلواتک علیہ وعلیٰ آبائہ فی ہذہ الساعۃ وفی کل ساعۃ من سات اللیل والنہار ولیا وحافظا وقائدا وناصرا ودلیلا وعینا حتی تسکنہ ارض قاتم وتمتعہ فیہا طویلا یا رب محمد وآل محمد, صلی علی محمد وآل محمد واجل فرج آل محمد اچھی صلوات. سلوات جتنی تعداد ہے اتنی آواز نہیں آمدی پی, جنوں آمدی چلو تو پڑھے یار. شام آ شام دے باروں ہائے وہ فضا تے گئی ہے بدلی موت دی چھائے, سیدہ دے میری پگ دا وارث جلدی وانج متائیو دا دل. صدقے جاؤ, ہاتھ کھول دو, ناراض نہیں ہو, ہاتھ کھول کے بہ جاؤ. بسم اللہ بابا, بسم اللہ بابا, بسم اللہ کرو. شام دے باراں فضا تے گئی ہے بدلی موت دی چھائے, سیدہ دے میری پگ دا وارث جلدی وانج متائیو دا دل. کیا بات ہے یار تیری, کیا بات ہے یار تیری, آ میری پگ دا وارث جلدی وانج متائیو دا دل. سیدہ دے نہیں بھول دے وقت شریفانو ساڑھے پالن والی ماں ہے مینو با
سیاں کے دفن کریں پہلے انو وجہ شاباش شاباش ایک دلے میں بند ایک ہور سناوا پورے مجمع نو شدید گرمی ہے جاننا لیکن تو عزادار ہے تیرے تے سین دی عطا ہے میرا مزاج ہے میں اپنے مزاج دی گل کراں تے محرم سفر وچ کوشش کردا ہاں فضائل تھوڑا پڑا اس واسطے کیونکہ 72 جنازے جنہاں رونا ایو شام تر گئیاں کم از کم تین توفیق ہوئے تو ہائے کرے بازار دی بھیڑ چ چھوٹا قیدی آکھے بابا قدم ٹکائے تو قدم چہنائے میرا زخمی بابا میرے تنگ ہوئے دلا ہن رونے ہو یار ہن رونے ہو یار تھوڑی وین بلند ہو گیا نا میں پیادہ رت ود گئی پتا جی بابا جی بابا جی بابا اچھا بابا میں پیادہ رت ود گئی پتر دی گل سن کے آکھے باکر پتر ڈسائے جے میں رکدام بازار دے وچ ہو سی زخمی سونا استقبال دل کر دے ایک بند ہور پڑھا انہاں واسطے بند پڑھا پھر دکھاں دی کہانی شروع کراں جڑے سوچ وچ بیٹھے یاد رکھ میری بات او سیتا پرونیا دنیا دا قانون ہے جب تائیں بھیڑا نہ آون بندے جنازے نہیں چاہیے میرے پتر میں تانوں وی سنا رہا سیداں میرا اپنا گھر ہے میں بانی ہاں ذکر شبیر واسطے ممبر تے کھڑا تیرے سامنے ہتھ بننا آیا تے میں دوروں ہاں لیکن میں اس حساب نال تیرا مہمان ہاں مسافر ہاں او عزت دار بندے ہاتھ نہیں بنن دیندے لیکن میں تیرے بوئے تے آیا میرے ہتھاں دی لاج رکھے میں تینوں جملہ سمجھاواں امیر بن کے نہ سنے میں محمد دے اس ویڑے دے اجڑن دا تینوں جملہ سنا رہے ہاں ہائے تیری ممبر تے آ جاوے جب تائیں بھیڑا نہ آون بندے آدھے جنازے نہیں چاہو جیڈا غریب بھرا ہوئے بندے جنازے نہیں چاہندے اسی تاں پہ رونے آ جنازے پہ رہتے بھینا ٹر گئی بی بی آدھے حسین شاہ پی ویندیا میرا نکا نکا پورے میرا ملا رجو شاباش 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 کوشش کرنا میں چاہنا ماتم گریہ وین بلند ہوئے تے پھر میں ممبر چھڑے سا ایک بند ہور سنو پھر دکھان دی کہانی شروع کریے بڑا مشکل جا بند ہے دو صابر گزرے جاگ دنیا تے ایک عابد ایک شبیر ایک بھین دے سامنے قتل ہو یا دوجا بھین دے نال میں پیادہ ایک دی لاش تے بھیڑایا بھاڑ غربت دی تصویر دوجا پوچھ دے پیو دے قاتلاں تو کتھ دفن کرا میں پیادہ لوکر بابا میں پیادہ ایک دی لاش تے بھیڑا آیا بھان غربت دی تصویر دوجا پوچھ دے پیو دے قاتلا تو کت دفن کرا کرا ہم شیر ہائے سننا بھائی آؤ بڑا سونا استقبال کیتا ہی زندگی دا نہیں پتا کیڑے موڑ تے مک جاوے سال دی محنت ہے میرے ویران دی
ਮੈਂ ਜੁਮਲਾ ਪਹਿਲਾਂ ਆਖਣ ਲੱਗਾ ਅਤੇ ਜੇ ਤੈਨੂੰ ਸਮਝ ਆਵੇ, ਕੱਲ੍ਹ 5 ਮੁਹਰਮ ਆਈ, ਇਸ ਪੂਰੇ ਮਜਮੇ 'ਚੋਂ ਇੱਕ ਅਦਾਦਾਰ ਹਾਏ ਕਰੇ ਨਾ ਮੌਸਨ ਅਬਾਸ, ਮੇਰੇ ਆਉਣ ਦਾ ਮਕਸਦ ਪੂਰਾ ਹੋ ਜਾਵੇ। ਔਰ ਮੇਰਾ ਕੱਲ੍ਹ ਵੀ ਮੋਮਨਾ 'ਤੇ ਇੱਕੋ ਸਵਾਲ ਰਿਹਾ, ਦੁਨੀਆ ਨੂੰ ਸਵਾਲ ਇੱਕ ਹੀ ਕਰਦਾ ਰਿਹਾ, ਭਲਾ ਇਹਨੂੰ ਵੀ ਜ਼ਹਿਰ ਦੀ ਲੋੜ ਹਾਈ? ਜਿਹੜੇ ਹਾਏ ਕਰ ਲਏ ਉਹ ਤੇਰੀ ਨਸਲ ਆਬਾਦ ਹੋਵੇ, ਤੇਰੀ ਨਸਲ ਆਬਾਦ ਹੋਵੇ। ਜਿਹੜੇ ਵਹਿਣ ਕਰ, ਇਹਨੂੰ ਜ਼ਹਿਰ ਦੀ ਲੋੜ ਤਾਂ ਨਹੀਂ ਜਿਹਨੂੰ ਬਾਜ਼ਾਰ ਖਾ ਗਿਆ, ਸੈਯਦਾਦਾ ਜਿਹਨੂੰ ਬਹਿਣ ਦੇ ਸਵਾਲ ਖਾ ਗਏ। ਮੈਂ ਕੁਝ ਹਿੱਸਾ ਮੌਲਾ ਸਜਾਦ ਦਾ ਪੜ੍ਹਨਾ ਚਾਹੁੰਦਾ ਔਰ ਕੁਝ ਮੇਰੇ ਭਾਈਆਂ ਦਾ ਹੁਕਮ ਹੈ, ਮਲਕਾ ਜ਼ੰਜਬਾਰ ਦੀ ਵਫਾ ਸੁਣਾ ਦੇਵਾਂ। ਵਤਨ ਟੁੱਟੜੀ ਅਤੇ ਫਿਜ਼ਾ ਨਾਲ, ਦੋ ਜਨਾਜ਼ੇ ਹਨ ਕੱਲ੍ਹ ਜਿਹੜਾ ਗੁਜ਼ਰ ਗਿਆ ਦਿਹਾੜਾ, ਵਤਨ ਟੁੱਟ। ਔਰ ਸ਼ਹੀਦਾਂ ਨੂੰ ਮਸ਼ਕੂਰ ਹੋਣਾ ਚਾਹੀਦਾ, ਉਹ ਸ਼ਹੀਦੋ ਆਪਣੀ ਮਾਂ ਹੈ, ਜਿੱਥੇ ਅਲੀ ਦੀ ਧੀ ਨੂੰ ਲੋੜ ਪਈ ਹੈ ਮਾਂ ਬਣ ਗਈ ਹੈ, ਜਿੱਥੇ ਲੋੜ ਪਈ ਹੈ ਭਰਾ ਬਣ ਗਈ ਹੈ, ਜਿੱਥੇ ਮੁਹੰਮਦ ਦੀ ਇਸ ਧੀ ਨੂੰ ਲੋੜ ਪਈ ਹੈ ਉੱਥੇ ਰਿਦਾ ਬਣ ਗਈ। ਨਿਭਾਈ ਇਸ ਨਿਭਾਈ, ਇੰਝ ਕਰਦੇ ਨੇ ਲੋਕ ਵਫਾ। ਫਿਰ ਸ਼ਹੀਦਾਂ ਅਜਰ ਕੀ ਦਿੱਤਾ ਮੈਨੂੰ ਵੇਖੜਾ, ਸਾਰੇ ਰਾਹ ਕਾਫਲਾ ਟੁਰਦਾ ਰਹੀ ਆ। ਔਰ ਸਭ ਤੋਂ ਬਾਬਾ ਔਖਾ ਮਰਹਲਾ ਹੈ, ਔਖਾ ਮੈਨੂੰ ਵੇਖੋਗੇ ਸਮਝ ਆਏਗੀ, ਔਖਾ ਮਰਹਲਾ ਹੈ ਔਖਾ। ਜਦੋਂ ਸੱਜਾਦ ਮੌਲਾ ਦੇ ਸਾਹਮਣੇ ਆ ਕੇ ਨਾ ਇਕੱਠਾ ਦੁੱਖੇ ਸੱਜਾਦ ਨੂੰ ਪਿਆ ਦੇਣ, ਸੱਜਾਦ ਦੇ ਜ਼ੇਵਰਾਂ ਦੀ ਗੱਢ ਹੈ ਮਾਂ ਨੂੰ ਜ਼ੇਵਰ ਪਵਾ, ਜਿਹਦੇ ਮੂੰਹੇ ਜ਼ੁਬਾਨ ਨੇ ਉਹਦੀ ਹਾਏ ਨਾਲ ਅਲਾ ਦਾਦਾਰ ਸੁਣ ਲਵੇ, ਸੁਚਿੰਦਾ ਖੜੇ ਕਹਿਣ ਪਵਾਵਾਂ, ਧੀ ਅਲੀ ਦੀ ਕੋਲ ਆ ਕੇ ਪਿਆ ਦੀ ਸੱਜਾਦ ਸਲਾਰ ਮੈਂ ਆ ਨਾ ਸੱਜਾਦ ਜ਼ੇਵਰ ਮੈਂ ਪਵੇ ਸਾ, ਜਿਹਦੇ ਗਾਰੇ ਚੌਲਾ ਦੀ ਉਹਦੀ ਹਾਏ ਦਾਦਾਰ ਦੀ ਆਵੇ, ਮੈਂ ਜੁਮਲਾ ਆਖਾਂ ਕਿੱਡਾ ਔਖਾ ਠਹਿਮ ਹੈ। ਸਭ ਤੋਂ ਪਹਿਲੇ ਅਕਬਰ ਦੀ ਮਾਂ ਦੇ ਹੱਥ 'ਚ ਖੜ ਗਿਆ, ਫਿਰ ਕਾਸ਼ਮ ਦੀ ਮਾਂ ਦੇ ਹੱਥ 'ਚ ਮਾਤਮ ਦੀ ਸਜ਼ਾ ਬੁਲੰਦਾ ਹੀ ਹੈ ਨਾ, ਫਿਰ ਕਾਸ਼ਮ ਦੀ ਮਾਂ ਦੇ ਮੇਰਾ ਬਚੜਾ ਹੱਥ ਖੁੱਲਣਾ, ਕਾਸ਼ਮ ਦੀ ਮਾਂ ਦੇ ਹੱਥ 'ਚ ਖੜੀਆਂ, ਫਿਰ ਅਸਗਰ ਦੀ ਮਾਂ ਦੇ ਹੱਥ 'ਚ ਖੜੀਆਂ। ਮੈਂ ਦੀਵਾਰਾਂ ਨੂੰ ਸੁਣਾਵਾਂ ਜੇ ਅਦਾਦਾਰ ਨਾ ਸੁਣੇ, ਮੈਨੂੰ ਮਾਸੀ ਦੀ ਕਸਮ ਹੈ, ਉਸ ਵੇਲੇ ਸੱਜਾਦ ਮੌਤ ਮੰਗੀ ਹੈ ਜਦੋਂ ਅਲੀ ਦੀ ਧੀ ਆਖਿਆ ਇਹਨਾਂ ਨੂੰ ਮੈਂ ਪਵਾਏ ਨਾ ਮੈਨੂੰ ਤੂੰ ਪਵਾ, ਰੋ ਕੇ ਪਿਆਦਾ ਚਾਚਾ ਗਾਂਧੀ ਬਾਜ਼ੂ ਕਟਾ ਕੇ ਸਾਹਮਣਾ ਸੌਖਾ ਮਾਂ ਦੇ ਹੱਥ 'ਚ ਦੇਵ। ਸ਼ਾਬਾਸ਼ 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 ਨਾ ਥੱਕਣ ਵਾਲੇ ਦਾਦਾਰ, ਚਾਚਾ ਬਾਜ਼ੂ ਕਟਾ ਕੇ ਸਾਹਮਣਾ ਸੌਖਾ ਅਤੇ ਮਾਂ ਦੇ ਬਿਸਮਿਲਾ ਬਾਬਾ, ਹਰ ਅੱਖ 'ਚ ਅਥਰੂ ਆ ਗਿਆ। ਜਿਹੜਾ ਸ਼ਾਮਿਲ ਹੋ ਜਾ ਸੀ ਮੈਂ ਇਨਸ਼ਾਅੱਲਾ, ਯਕੀਨਨ ਮੇਰਾ ਯਕੀਨ ਹੈ ਬੀਬੀ ਦਾ ਪਟਿਆਲਾ ਮੁਲਾਜ਼ਮ ਆ, ਤੁਗਲੀਆਂ ਬਾਜ਼ਾਰਾਂ 'ਚ ਰੋਸੇ ਲੇਕਿਨ ਦਾਦਾਰ ਨਾਲ ਗੱਲ ਕਰ ਰਿਹਾ। ਚਾਚਾ ਗਾਜ਼ੀ ਬਾਜ਼ੂ ਕਟਾ ਕੇ ਸਾਹਮਣਾ ਸੌਖਾ, ਮਾਂ ਦੇ ਹੱਥ 'ਚ ਜ਼ੇਵਰ ਪਾਉਣੇ ਬੜੇ ਔਖੇ, ਔਰ ਜ਼ੇਵਰ ਪਾਉਣ ਲੱਗੇ ਅਲੀ ਦੀ ਧੀ ਹੱਥ ਵਧਾਇਆ। ਫਿਰ ਮੈਂ ਪਿਆਦਾ ਕਿਵੇਂ ਨਾ ਸਲਾਮ ਕਰੀਏ ਮਲਕਾ ਜ਼ੰਜਬਾਰ ਨੂੰ, ਅਜੇ ਅਲੀ ਦੀ ਧੀ ਹੱਥ ਵਧਾਇਆ ਫਿਜ਼ਾ ਸੈਣ ਸਾਹਮਣੇ, ਨਾ ਸਜਾਦ ਇੰਨਾ ਪਵਾਵੇਂ ਇਹਦੇ ਹਿੱਸੇ ਦੇ ਮੈਨ ਪਵਾ ਦੇ, ਕੋਈ ਹਾਏ ਕਰੇ ਤੇ ਮੈਂ ਲਫ਼ਜ਼ ਆਖਾਂ। ਫਿਰ ਸਜਦਾ ਕੀ ਕਰਮ ਕੀਤਾ ਤੋ ਅਲੀ ਦੀ ਧੀ ਅੱਗੇ ਆ ਕੇ ਪਿਆਦੀ, ਨਾ ਸਜਾਦ ਇਹ ਮੇਰੀ ਵੀ ਮਾਂ ਹੈ। ਹਾਏ ਬਸ ਇਸ ਹਾਏ ਦੀ ਇੰਤਜ਼ਾਰ ਹੈ, ਜਿਹੜੀ ਸੋਹਣੀ ਹਾਏ ਕਰਦੇ, ਮੇਰੇ ਵੀਰਾਵਾਂ ਦੀ ਮਿਹਨਤ ਵੀ ਸਾਲ ਦੀ ਗਈ ਹੈ, ਤੇਰੇ ਵੈਣ ਬੁਲੰਦੋ ਇਹ ਮੇਰੀ ਵੀ ਮਾਂ ਹੈ। ਇਨ ਜ਼ੇਵਰ ਨਾ ਪਵਾ, ਜ਼ੇਵਰ ਪਵੀ ਗਏ ਅਤੇ ਬੇਪਲਾਣੇ ਉੱਠ ਆ ਗਏ, ਉਹ ਉੱਠ ਆ ਗਏ ਜਿਨ੍ਹਾਂ 'ਤੇ ਕਦੇ ਕਿਸੇ ਸਵਾਰੀ ਨਹੀਂ ਕੀਤੀ। ਹਾਏ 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 ਅਲੇ ਮਲਕਾ ਜ਼ੰਜਬਾਰ ਤੁਰ ਪਈ ਹੈ। ਮੈਂ ਮੁਸਨ ਪੀਰ ਇਸ ਜੁਮਲੇ 'ਤੇ ਮੈਂ ਬੜਾ ਸੋਚਣਾ ਹਾਂ ਕਿ ਮਲਕਾ ਜ਼ੰਜਬਾਰ ਹਰ ਉੱਠ ਦੇ ਕੋਲੋਂ ਗੁਜ਼ਰੀਏ ਅਤੇ ਹਰ ਉੱਠ ਨੂੰ ਪਈ ਆਦੀ ਹੈ, ਹੌਲੇ ਤੁਰਿਆ ਤੁਹਾਡੀ ਕੰਢ 'ਤੇ ਅਲੀ ਦੀ ਅੰਦਰੀਆਂ। ਮੁਸ਼ਤਰਕਾ ਦੁੱਖ ਹੈ ਨਾ ਮਲਕਾ ਜ਼ੰਜਬਾਰ ਔਰ ਇਮਾਮ ਸਜਾਦ ਅਲੈਹ ਸਲਾਮ ਦੇ, ਸਾਰੇ ਰਾਹ ਮੁਹਾਰੀ ਵੀ ਨਾਲ ਸਲਾਰ ਵੀ ਨਾਲ, ਤੋ ਸ਼ਾਮ ਦੇ ਬਾਹਰੋਂ ਪਹੁੰਚ ਗਏ, ਸ਼ਾਮ ਦੇ ਬਾਹਰੋਂ ਨਹੀਂ ਪੜਦਾ ਸਾਰੇ ਰਾਹ ਸ਼ਹੀਦਾਂ ਦਾ ਕਿਤਨਾ ਕਜ਼ੀਆ ਹੋਇਆ। ਮੇਰੇ ਨਾਲ ਵੇਖੀ ਮੈਂ ਜੁਮਲਾ ਆਖਾਂ, ਸ਼ਾਮ ਦੇ ਬਾਹਰੋਂ ਪਹੁੰਚੇ ਅਤੇ ਤ੍ਰੈ ਦਿਹਾੜੇ ਅਲੀ ਦੀ ਧੀ ਖੜ੍ਹੀ ਰਹੀ, ਤ੍ਰੈ ਦਿਹਾੜੇ ਕੀ ਆਖਿਆ ਜੀ ਮੈਂ, ਤ੍ਰੈ ਦਿਹਾੜੇ ਖੜ੍ਹੀ ਰਹੀ। ਤੋ ਸ਼ਾਮ ਔਖੀ ਨਿਭਾਈ ਔਰ ਮਲਕਾ ਜ਼ੰਜਬਾਰ ਇੱਕ ਜਗ੍ਹਾ 'ਤੇ ਖੁਦ ਆਖਿਆ ਨੇ, ਅਲੀ ਦੀ ਧੀ ਅੱਜ ਮੈਂ ਮੁਤਮਿਨ ਹੋ ਗਈ ਹਾਂ। ਮੈਂ ਇਹ ਜਵਾਨਾਂ ਬੱਚਿਆਂ ਵਾਸਤੇ ਜੁਮਲਾ ਆਖਣ ਲੱਗਾ, ਅਲੀ ਦੀ ਧੀ ਮੈਂ ਮੁਤਮਿਨ ਹੋ ਗਈ ਹਾਂ। ਸੁਣੀ ਜੁਮਲਾ ਮੁਸਲਦਾ ਕਿ ਕਿੱਥੇ ਕਿਵੇਂ ਮੁਤਮਿਨ ਹੋ ਗਈ, ਸ਼ਾਮ 'ਚ ਦਾਖਲ ਹੋਏ ਅਤੇ ਇਤਨਾ ਇਹਨਾਂ ਬੀਬੀ ਫਿਜ਼ਾ ਨੂੰ ਮਾਰਿਆ, ਇਤਨਾ ਮਾਰਿਆ ਜੋ ਮੇਰੀ ਸਹਿਣ ਜ਼ਖਮੀ ਢੇਰ ਹੋ ਗਈ। ਮੈਨੂੰ ਵੇਖੇ ਹੱਥ ਤਾਂ ਬੱਧੇ ਹੋਏ ਹਨ ਨਾ, ਇਹ ਇੰਝ ਮੈਨੂੰ ਵੇਖਣਾ ਸਰ, ਇਹ ਇੰਝ ਕਰਕੇ ਨਾ ਆਸਰਾ ਦੇ ਕੇ ਅਲੀ ਦੀ ਧੀ ਉਠਾਇਆ ਅਤੇ ਭਈ ਆਦੀ ਅੰਮਾ ਇਹ ਸਮਝ ਨਹੀਂ ਪੀ ਆਉਂਦੀ, ਇਹ ਪਿਛਲੇ ਮੋੜ ਤੋਂ ਇੱਥੋਂ ਤਾਈਂ ਇਹ ਤਿੰਨ ਢੇਰ ਪਏ ਮਰਦੇ ਨੇ,
ਕਦੀ ਅਲੀ ਦੀ ਧੀ ਤੈਨੂੰ ਮੈਂ ਦੱਸਦੀ ਅਲੀ ਦੀ ਧੀ ਇਹ ਵੱਖਰਾ ਇੱਕ ਮਜ਼ਮੂਨ ਹੈ ਅਲੀ ਦੀ ਧੀ ਜਦੋਂ ਦੁਬਾਰਾ ਸ਼ਾਮ ਵਾਸਤੇ ਟੁਰੀ ਜਿਹੜੇ ਸ਼ਾਮ ਦੇ ਦਰਬਾਰ ਬੈਠੋ ਮੇਰੀ ਤਾਈਦ ਕਰਨਾ ਤੋਂ ਫਿਰ ਕੰਢ ਪਿੱਛੋਂ ਫਿਰ ਆਸਾ ਦੀ ਆਹਟ ਆਈ ਮੁੜ ਕੇ ਡਿੱਠਾ ਤੇ ਮਲਕਾ ਜ਼ੰਜਬਾਰ ਸੋਟੀ ਦੇ ਆਸਰੇ ਤੇ ਨਾ ਬਾਬਾ ਪਿੱਛੋਂ ਪਿੱਛੋਂ ਟੁਰਦੇ ਆਉਂਦੇ ਪਿੱਛੇ ਮੂੰਹ ਕਰਕੇ ਅਲੀ ਦੀ ਧੀ ਆਦੀ ਅੰਮਾ ਕਿਨ ਤਿਆਰ ਹੈ ਬੀਬੀ ਅਲੀ ਤੇਰੇ ਨਾਨੇ ਮੁਹੰਮਦ ਤੋਂ ਜ਼ਿੰਦਗੀ ਅੱਜ ਦੇ ਦਿਨ ਵਾਸਤੇ ਮੰਗੀ ਹੈ ਤੇਰੇ ਨਾਨੇ ਮੈਨੂੰ ਆਖਿਆ ਕੁਝ ਮੰਗ ਮੈਂ ਆਖਿਆ ਮੌਲਾ ਮੇਰੀ ਜ਼ਿੰਦਗੀ ਵਧਾਓ ਮੈਨੂੰ ਉਹਦੇ ਮੌਤ ਤੋਂ ਡਰ ਗਈ ਮੈਂ ਆਖਿਆ ਨਹੀਂ ਮੌਲਾ ਮੇਰਾ ਦਿਲ ਚਾਹੁੰਦਾ ਜਿੱਥੇ ਤੇਰੀਆਂ ਧੀਆਂ ਮਜਬੂਰ ਹੋਣ ਮੈਂ ਉਹਨਾਂ ਦੇ ਨਾਲ ਅਤੇ ਅੱਜ ਤੋਂ ਵੱਡੀ ਕੋਈ ਮਜਬੂਰੀ ਹੈ ਅੱਜ ਤਾਂ ਤੇਰਾ ਰੀਹ ਹੀ ਕੋਈ ਨਹੀਂ ਜਦੋਂ ਪਹਿਲੇ ਟੁਰੀਅਮ ਤੇਰੇ ਭਰਾ ਨਾਲ ਹਨ ਫਿਰ ਸ਼ਾਮ ਤੋਂ ਨਿਭਾ ਕੇ ਹੱਟੀਏ ਹੁਣ ਫਿਰ ਸ਼ਾਮ ਪੇ ਵਹਿਨੀ ਆਦੀ ਅੰਮਾ ਵਹਿੰਦੀ ਤਾਂ ਪਈ ਹੈ ਹੱਟਸੇ ਇਕੱਲੀ ਹਾਏ ਅੰਮਾ ਮੈਂ ਸ਼ਾਮ ਰਹਿ ਪਾਉਣਾ ਹੈ ਠੱਡਾ ਸਾਹ ਭਰ ਕੇ ਪਿਆ ਦੀ ਜਿੱਥੇ ਤੂੰ ਉਸੇ ਮੈਂ ਤੇਰੇ ਨਾਲ ਉਸਾ ਮੈਂ ਸਦਕੇ ਜਾਵਾਂ ਆਪਾਂ ਸ਼ਾਮ ਦੇ ਔਖੇ ਪਾਉਂਦੇ ਨੇ ਬੀਬੀ ਅਦੀ ਮੇਰੇ ਡਿੱਠੇ ਹੋਏ ਅੰਮਾ ਸਫ਼ਰ ਕਿਵੇਂ ਕਰ ਸੋ ਬੀਬੀ ਅਦੀ ਮੈਂ ਤੁਰਦੀ ਆ ਸਾ ਬਸ ਵਤਨ ਤੋਂ ਤੁਰ ਪਈ ਫਿਰ ਸ਼ਾਮ ਚਲੀ ਦੀ ਧੀ ਪਹੁੰਚੀ ਵੀ ਇੱਕ ਵੱਖਰਾ ਮਜ਼ਮੂਨ ਹੈ ਅਲੀ ਦੀ ਧੀ ਦੀ ਕਬਰ ਤਿਆਰ ਹੋ ਰਹੀ ਹੈ ਅਤੇ ਕਬਰ 'ਤੇ ਬੈਠੀ ਹੈ ਇੰਝ ਸੱਜਾਦ ਮੌਲਾ ਹੱਥ ਰੱਖਿਆ ਮੋਢੇ 'ਤੇ ਹੁਣ ਤਾਂ ਹੀ ਮੈਂ ਤੇਰੀ ਮਿੰਨਤ ਕਰਕੇ ਜੁਮਲਾ ਆਖਿਆ ਜੀ ਹੁਣ ਮੈਂ ਪਿਆਦਾ ਜਾਇ ਤੂੰ ਢੇਰ ਅਮੀਰ ਉਸੇ ਤੂੰ ਹਾਏ ਨਹੀਂ ਕਰ ਸਕਿਆ ਲੇਕਿਨ ਮੈਂ ਗਰੀਬਾਂ ਦੀ ਕਹਾਣੀ ਇੰਝ ਪੜਸਾਂ ਜਿਵੇਂ ਨੌਕਰ ਨੌਕਰੀ ਅਦਾ ਕਰਦੇ ਨੇ ਇੰਝ ਮੋਢੇ 'ਤੇ ਹੱਥ ਰੱਖ ਕੇ ਇਮਾਮ ਸੱਜਾਦ ਆਖਿਆ ਦਾਦੀ ਆ ਚੱਲੀਏ ਕਿੱਥੇ ਮਦੀਨੇ ਕਿਉਂ ਵਤਨ ਹੈ ਨਾ ਬੀਬੀ ਅਦੀ ਤੇਰਾ ਹੈ ਅਤੇ ਦਾਦੀ ਤੁਸਾਂ ਬੀਬੀ ਅਦੀ ਮੇਰਾ ਉਹ ਵਤਨ ਹੈ ਜਿੱਥੇ ਇਹਦੀ ਕਬਰ ਹੈ ਅਤੇ ਅਗਰ ਹਾਏ ਕਰੋ ਜਿਹੜਾ ਬੰਦੇ ਕੱਲ੍ਹ ਪੰਜੀ ਮੁਹਰਮ ਇਮਾਮ ਸਜਾਦ ਦੇ ਜਨਾਜ਼ੇ ਨੂੰ ਸਲਾਮ ਕੀਤਾ ਉਹਦੀ ਹਾਏ ਆ ਜਾਵੇ ਮੈਂ ਮਿੰਬਰ 'ਤੇ ਹੱਥ ਰੱਖ ਕੇ ਪਿਆਦਾ ਹਕਲ ਮਾਰ ਕੇ ਦੀ ਸਜਾਦ ਆਖੜਾ ਕੇ ਜਾਣਾ ਸਜਾਦ ਫਰਮਾਇਆ ਇਸ ਜੰਗਲ 'ਚ ਛੋੜ ਕੇ ਚਲਾ ਜਾਵਾਂ ਲੋਕ ਆਖਣ ਮਾਂ ਜੰਗਲ 'ਚ ਇਕੱਲੀ ਛੋੜ ਦਿੱਤੀ ਬੀਬੀ ਆਦੀ ਇੱਕ ਗੱਲ 'ਤੇ ਦੱਸ ਇਮਾਮ ਹੈ ਤੂੰ ਮਾਂ ਇਕੱਲੀ ਨਹੀਂ ਛੁੜੇਂਦਾ ਮੈਂ ਧੀ ਇਕੱਲੀ ਕਿਵੇਂ ਛੋੜਾਂ ਸ਼ਾਬਾਸ਼ ਅੱਲਾ ਤੇਰਾ ਮਾਤਮ ਕਬੂਲ ਫਰਮਾਵੇ ਅੱਲਾ ਤਾਂ ਜੀ ਬਾਬਾ ਜੀ ਬਾਬਾ ਜੀ ਨੌਕਰਾਂ ਨੌਕਰ ਅੱਲਾ ਤੁਹਾਡਾ ਮਾਤਮ ਕਬੂਲ ਤੂੰ ਮਾਂ ਇਕੱਲੀ ਨਹੀਂ ਛੁੜੇਂਦਾ ਤੂੰ ਸਜਾਦ ਮੈਂ ਧੀ ਇਕੱਲੀ ਕਿਵੇਂ ਛੋੜਾਂ ਸਜਾਦ ਬੰਦੇ ਮੈਨੂੰ ਖੜਾ ਸ਼ਰੀਫ ਪੁੱਤਰ ਇਕੱਲਾ ਨਹੀਂ ਛੁੜੇਂਦੇ ਮੈਂ ਧੀ ਇਕੱਲੀ ਕਿਵੇਂ ਛੋੜਾਂ ਸਜਾਦ ਤੂੰ ਜਾ ਮੈਂ ਤੇਰੇ 'ਤੇ ਰਾਜ਼ੀ ਹਾਂ ਮੈਂ ਜਦੋਂ ਬੁਲਾਵਾਂ ਮੇਰੇ ਕੋਲ ਜ਼ਰੂਰ ਆਵੀਂ ਹੋ ਸਕਦਾ ਹੋਰ ਕੋਈ ਨਾ ਹੋਵੇ ਅਤੇ ਸਜਾਦ ਮੈਂ ਤੈਨੂੰ ਔਖੇ ਵੇਲੇ ਹਾਂ ਦਾਦੀ ਮੈਂ ਤੇਰੇ ਕੋਲ ਜ਼ਰੂਰ ਹੱਸਾਂ ਮੈਨੂੰ ਵੇਖਣਾ ਅਗਰ ਦਾਦੀ ਮੈਂ ਕਹਿ ਮਜਬੂਰੀ ਤੋਂ ਨਾ ਆਇਆ ਅਗਰ ਮੈਂ ਕਹਿ ਮਜਬੂਰੀ ਤੋਂ ਨਾ ਆਇਆ ਬੀਬੀ ਅਦੀ ਮੇਰੀ ਔਖੇ ਸੌਖੇ ਨਿਭ ਵੈਸੇ ਇੰਝ ਕਬਰ 'ਤੇ ਬਹਿ ਗਈ ਫਿਰ ਕਬਰਾਂ ਨਾਲ ਵਫਾ ਕੀਤੀ ਹੈ ਮਲਕਾ ਜ਼ੰਜਬਾਰ ਬਾਬਾ ਕਬਰ 'ਤੇ ਬਹਿ ਗਈ ਇੱਕ ਜੁਮਲਾ ਹੈ ਬੜਾ ਅਦਬ ਦਾ ਲੇਕਿਨ ਇਸ ਜੁਮਲੇ 'ਚ ਬੜਾ ਹੀ ਮੁਸਾਹਿਬ ਹੈ ਔਰ ਫਿਰ ਨਿਭਾਈ ਕਿਵੇਂ ਕਬਰਾਂ ਨਾਲ ਕਿ ਜਦੋਂ ਸੂਰਜ ਚੜ੍ਹਦਾ ਹੀ ਨਾ ਆਪਣੀ ਚਾਦਰ ਦਾ ਲੜ ਇੰਝ ਅੱਗੇ ਕਰ ਲਵੇ ਆ ਅਲੀ ਦੀ ਧੀ ਦੀ ਕਬਰ 'ਤੇ ਛਾਂ ਖੜੀ ਲਵੇ ਅਤੇ ਕਬਰ 'ਤੇ ਹੱਥ ਰੱਖ ਕੇ ਆਖਿਆ ਅਲੀ ਦੀ ਧੀ ਮੈਂ ਜਾਣਦੀ ਹਾਂ ਬਾਜ਼ਾਰਾਂ ਧੁੱਪਾਂ ਤੈਨੂੰ ਖਾ ਗਈ ਹਾਏ ਸ਼ਾਬਾਸ਼ ਵਹਿਣ ਕਰ ਕਰੋ ਨਾ ਕਰ ਵਹਿਣ ਕਰ ਅਮੀਰ ਬਣ ਕੇ ਨਾ ਸੁਣੇ ਔਰ ਕਬਰ 'ਤੇ ਬੈਠੀ ਰਹੀ ਮੁਜਾਵਰੀ ਕਰਦੀ ਰਹੀ ਅਲੀ ਦੀ ਧੀ ਦੀ ਕਬਰ 'ਤੇ ਅਤੇ ਜਿਹੜਾ ਚੜ੍ਹਿਆ ਨਾ 24 ਦਾ ਦਿਹਾੜਾ ਸ਼ਾਮ ਰੋਜ਼ ਜਾਵੇ ਆ ਹੁਸੈਨ ਦੀ ਧੀ ਦੀ ਕਬਰ 'ਤੇ ਰੋਜ਼ ਔਰ ਇੱਕ ਤਾਰੀਖ ਹੈ ਜੁਮੇ ਹਰ ਜੁਮੇ ਰਾਤ ਜਾਵੇ ਆ ਹੁਸੈਨ ਦੀ ਧੀ ਦੀ ਕਬਰ 'ਤੇ ਇਹਨਾਂ ਦੋ ਕਬਰਾਂ ਦੇ ਦਰਮਿਆਨ ਪੱਥਰ ਹੈ ਪੱਥਰ ਨਾ ਜਿਹੜੇ ਗਏ ਹੋ ਮੇਰੀ ਤਾਈਦ ਕਰਨਾ ਕਿ ਹੁਣ ਤਾਂ ਇਮਾਰਤਾਂ ਔਰ ਸੜਕਾਂ ਬਣ ਗਈਆਂ ਮੈਂ ਸਦਕੇ ਹੁਣ ਤਾਂ ਇਮਾਰਤਾਂ ਔਰ ਸੜਕਾਂ ਬਣ ਗਈਆਂ ਸੈਦ ਪੱਥਰ ਹਨ ਇਹਨਾਂ ਦੋ ਕਬਰਾਂ ਦੇ ਦਰਮਿਆਨ 'ਚ ਪਹਾੜ ਆਈ ਥੋੜ੍ਹਾ ਥੋੜ੍ਹਾ ਛੋਟਾ ਛੋਟਾ ਇਤਨਾ ਟੁਰੀਏ ਮਲਕਾ ਜ਼ੰਜਬਾਰ ਦੋਵਾਂ ਦੇ ਕਬਰਾਂ ਦੇ ਦਰਮਿਆਨ 'ਚ ਰਾਹ ਬਣ ਗਿਆ ਮੈਂ ਸਦਕੇ ਜਾਵਾਂ ਅਤੇ ਜਿਹੜੀ 24 ਵਾਲੀ ਦਿਹਾੜ ਹੈ ਨਾ ਉਹ ਇਸ ਦਿਹਾੜੇ ਆ ਕੇ ਬਹਿ ਗਈ ਹੈ ਹੁਸੈਨ ਦੀ ਧੀ ਦੀ ਕਬਰ 'ਤੇ ਕਬਰ 'ਤੇ ਹੱਥ ਰੱਖ ਕੇ ਪਿਆ ਦੀ ਮਾਸੂਮਾ ਅੱਜ ਮੈਂ ਤੈਨੂੰ ਦੱਸਣਾ ਹੀ ਹਾਂ ਮੈਂ ਕੱਲ੍ਹ ਤੋਂ ਨਹੀਂ ਹਾਏ ਮੈਂ ਸਦਕੇ ਹਾਏ ਮੈਂ ਸਦਕੇ ਹਾਏ ਮੈਂ ਫਿਰ ਸੁਣ ਲੈ ਫਿਰ ਸੁਣ ਲੈ ਮਾਸੂਮਾ ਮੈਂ ਦੱਸਣ ਆਈ ਹਾਂ ਮੈਂ ਕੱਲ੍ਹ ਨਹੀਂ ਆਉਣਾ ਕਿਉਂ ਦਾਦੀ ਬੀਬੀ ਅਦੀ ਇਸ ਮਾਸੂਮਾ ਹੁਣ ਮੈਂ ਥੱਕ ਪਈ ਹਾਂ ਸ਼ਾਬਾਸ਼ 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 ਫਿਰ ਹੱਟੀਏ ਮਾਸੂਮਾ ਦਾ ਸਲਾਮ ਕੀਤਾ ਅਤੇ ਅਲੀ ਦੀ ਧੀ ਦੀ ਕਬਰ 'ਤੇ ਆ ਗਈ ਸਾਰੇ ਰਾਹ ਬੁਲੈਂਦੀ ਆਈਏ ਸਜਾਦ ਜਲਦੀ ਆ ਜਾ ਸਜਾਦ ਮੈਂ ਥੱਕ ਪਈ ਹਾਂ ਸਜਾਦ ਜਲਦੀ ਆ ਜਾਵੇ ਸਾਰੀ ਰਾਹ ਬੁਲੈਂਦੀ ਆਈ ਅਤੇ ਜਦੋਂ ਬਾਬਾ ਜੀ ਅਲੀ ਦੀ ਧੀ ਦੀ ਕਬਰ 'ਤੇ ਪਹੁੰਚੀ ਦੁਜ਼ਾਨੂ ਹੋ ਕੇ ਜਿਵੇਂ ਨਮਾਜ਼ੀ ਤਸ਼ਹੁਦ 'ਚ ਬਾਂਧਦਾ ਹੈ ਬਹਿ ਕੇ ਅਲੀ ਦੀ ਧੀ ਦੀ ਕਬਰ 'ਤੇ ਹੱਥ ਰੱਖ ਕੇ ਪਿਆ ਦੀ ਅਲੀ ਦੀ ਧੀ
ਮੈਂ ਕਿਸੇ ਕੁਝ ਨਹੀਂ ਆਖਣਾ, ਅਗਰ ਸੱਜਾਦ ਨਾ ਆਇਆ ਨਾ ਤਾਂ ਲੋਕਾਂ ਆਖਣਾ ਸੈਨਾ ਸਿਲਾ ਕੋਈ ਨਾ ਦਿੱਤਾ। ਇਹ ਜੰਗਲਾਂ 'ਚ ਰੋਲਣ ਦਾ, ਬਾਜ਼ਾਰਾਂ 'ਚ ਰੋਲਣ ਦਾ ਸਿੱਧਾ ਸੈਦਾ ਇਹ ਦਿੱਤਾ ਵੀ ਅੱਜ ਜੰਗਲਾਂ 'ਚ ਰੋਲ ਕੇ ਇਕੱਲੀ ਮਰ ਗਈ। ਅਲੀ ਦੀ ਧੀ, ਮੈਂ ਤੁਹਾਡਾ ਗਿੱਲਾ ਨਹੀਂ ਸੁਣ ਸਕਦੀ। ਅਲੀ ਦੀ ਧੀ, ਕੋਈ ਵਸ ਲਾ ਸੱਜਾਦ ਨੂੰ ਬੁਲਾ। ਸਾਰਾ ਦਿਨ ਸਟੇਂਦੀ ਰਹੀ ਅਤੇ ਹੁਣ ਉੱਥੇ ਜਿਹੜੀ ਹਾਲਤ ਆਈ ਉਹ ਤੁਸੀਂ ਆਪ ਜਾਣਦੇ ਹੋ, ਬਾਕੀ ਤੇਰੇ ਬੱਚਿਆਂ ਨੂੰ ਯਾਦ ਹੈ। ਜ਼ਹਿਰ ਜੋ ਮਿਲੀ ਹੋਈ ਆਈ ਤੜਪਦਾ ਅਤੇ ਆਦਾ ਬੈਠਾ, ਹਾਏ ਦਾਦੀ। ਬਾਕਰ ਕਦਮਾਂ 'ਤੇ ਹੱਥ ਲਾ ਕੇ ਦੇ, ਦਾਦੀ ਬਤੂਲ ਆ ਗਈ ਹੈ। ਠੱਡਾ ਸਾਹਿਬ ਵਰ ਕਹਿੰਦੇ, ਨਹੀਂ ਸ਼ਾਮ ਦੇ ਬਾਹਰੋਂ ਫਿਜ਼ਾ ਤੇ ਗਈ ਹੈ ਬਦਲੀ ਮੌਤ ਦੀ ਛਾਏ। ਮੇਰੀ ਪੱਗ ਦਾ ਵਾਰਸ ਜਲਦੀ ਵਾਜ, ਮਤਾ ਉਹਦਾ ਦਿਲ ਘਬਰਾਏ ਜਿਹਦੇ ਹੱਥ ਮਾਤਮ ਦੀ ਲਕੀਰ ਹੈ। ਰੋ ਕੇ ਮਾਮ ਪੇ ਆਦਮ ਨਹੀਂ ਭੁੱਲਦੇ, ਵਕਤ ਸ਼ਰੀਫਾ ਨੋ ਸਾਡੇ ਪਾਲਣ ਵਾਲੀ ਮਾਂ ਹੈ, ਮੈਨੂੰ ਬਾਅਦ ਜਾਣ ਕੇ ਦਫ਼ਨ ਕਰੇ ਪਹਿਲੇ ਉਹ ਨੋ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਮੈਂ ਚਾਹੁੰਦਾ ਹੋਰ ਗਿਰੀਏ ਦੀ ਆਵਾਜ਼ ਬੋਲਾਂ ਨੋਣ ਤੇ ਫਿਰ ਵੈਣ ਕਰਾ। ਸਾਰਾ ਦਿਨ ਬੈਠੀ ਰਹੀ ਮੁਜ਼ਰਦਾ, ਸਾਰਾ ਦਿਨ ਬੈਠੀ ਰਹੀ ਅਤੇ ਜਦੋਂ ਸ਼ਾਮ ਭਾਈ ਉਹ ਹੁੰਦੀ ਪਈ ਹੈ ਨਾ, ਮੁਸਾਹਿਬ ਮੇਰੀ ਪਿੰਨੀ ਔਖਾ ਘੰਟੇ ਪੜ੍ਹਾਂ, ਬੀਬੀ ਫਿਜ਼ਾ ਦੀ ਵਫਾ ਘੰਟਿਆਂ ਦੇ ਘੰਟੇ, ਇਮਾਮ ਸੱਜਾਦ ਦਾ ਦੁੱਖ ਪੜ੍ਹਾਂ, ਇੱਕ ਜੁਮਲੇ 'ਚ ਮੁਕਾ ਦੇਵਾਂ ਮੇਰੇ ਹਿੱਸੇ ਦੀ ਮਜਲਿਸ ਹੋ ਜਾਵੇ, ਲੇਕਿਨ ਮੈਂ ਚਾਹੁੰਦਾ ਇੱਕ ਸਤਰ ਮੇਰੀ ਸੁਣ ਲੈ। ਸੱਜਾਦ ਮੌਲਾ ਨੂੰ ਬੁਲਾ ਬੁਲਾ ਕੇ ਹੁਣ ਥੱਕ ਪਈ ਹੈ, ਇੱਕ ਅਦਬ ਦਾ ਲਫ਼ਜ਼ ਆਖਾਂ ਇਹ ਮੇਰੇ ਜਿਹੜੇ ਸਾਹਮਣੇ ਬੈਠੇ ਹੋ, ਯਕੀਨਨ ਤੁਹਾਡੀ ਹਾਏ ਜ਼ਰੂਰ ਆ ਜਾਵੇ। ਹੁਣ ਮਲਕੁਲ ਮੌਤ ਆਇਆ ਹਾਏ ਹਾਏ ਹਾਏ, ਅਤੇ ਇਸ਼ਾਰਾ ਕਰਕੇ ਪਿਆ ਦੀ, ਠਹਿਰ ਜਾ ਮੇਰੇ ਵਾਰਿਸ ਨਹੀਂ ਆਏ। ਮਿਹਰਬਾਨੀ ਹੁਣ ਮੈਂ ਉਸ ਮਿੰਦ ਨੂੰ ਮੈਂ ਸਲਾਮ ਕਰਦਾ ਜੇ ਸੋਹਣ ਆਏ ਕਿ ਠਹਿਰ ਜਾ ਅਜੇ ਮੇਰੇ ਵਾਰਸ ਨਹੀਂ ਆਏ, ਮੈਂ ਸ਼ਾਮ ਵਿੱਚ ਇਕੱਲੀ ਨਹੀਂ ਰੋਣਾ। ਹਾਏ ਮਿਹਰਬਾਨੀ ਬਾਬਾ, ਠਹਿਰ ਜਾ ਅਜੇ ਮੇਰੇ। ਹੁਣ ਹੁਕਮ ਹੋਇਆ ਇਮਾਮ ਸੱਜਾਦ ਦਾ ਤੋ ਸਰਕਾਰੇ ਬਾਕਰ ਆਏ। ਸਰਕਾਰੇ ਬਾਕਰ ਦੇ ਆਉਣ ਤੋਂ ਪਹਿਲੇ ਕਿਹੜੀ ਹਾਲਤ ਹੈ, ਢੇਰ ਸਾਰਾ ਪੜ ਗਿਆ। ਸਰਕਾਰੇ ਬਾਕਰ ਦੇ ਆਉਣ ਤੋਂ ਪਹਿਲੇ ਕਿਹੜੀ ਹਾਲਤ ਹੈ, ਹੁਣ ਬਾਬਾ ਥੱਕ ਪਈਏ ਹੌਲ, ਅੱਗੇ ਹੱਥ ਰੱਖੀ ਪਈ ਹੈ ਅਲੀ ਦੀ ਧੀ ਦੀ ਕਬਰ 'ਤੇ। ਹੁਣ ਮੁਸਨ ਬਸ ਹੌਲੇ ਹੌਲੇ ਇਹ ਰੁਖਸਾਰ ਰੱਖੀ ਕਬਰ 'ਤੇ ਰੱਖ ਕੇ ਪਿਆ ਦੀ, ਅਲੀ ਦੀ ਧੀ ਕੋਈ ਨਹੀਂ ਆਇਆ, ਅਲੀ ਦੀ ਧੀ ਲੋਕਾਂ ਬੜੇ ਕਿਲੇ। ਅਲੀ ਦੀ ਧੀ, ਮੈਂ ਤੁਹਾਡੀ ਨੌਕਰਾਣੀ ਬਣ ਕੇ ਤੇਰੀ ਮਿਹਰਬਾਨੀ ਆਈ, ਤੂੰ ਮੈਨੂੰ ਮਾਂ ਸੜਿਆ, ਮੈਨੂੰ ਹਸਨ ਹੁਸੈਨ ਮਾਂ ਸੜਿਆ, ਮੈਨੂੰ ਤੁਹਾਡੇ ਨਾਨੇ ਧੀ ਆਖਿਆ, ਮੈਨੂੰ ਤੁਹਾਡੇ ਬਾਬੇ ਤੁਹਾਡੀ ਅੰਮਾ ਬਹਿਣ ਆਖਿਆ, ਤੂੰ ਬਾਜ਼ਾਰਾਂ 'ਚ ਮੈਨੂੰ ਮਾਂ ਸੜਿਆ। ਪਰ ਤੇ ਅਗਰ ਤੇਰੀ ਮਾਂ ਇੱਥੇ ਤੜਪ ਤੜਪ ਕੇ ਇਕੱਲੀ ਮਰ ਗਈ ਤਾਂ ਲੋਕਾਂ ਖੜੇ ਸੈਦਾਂ ਅਜਰ ਨਾ ਦਿੱਤਾ। ਅਲੀ ਦੀ ਧੀ ਕੋਈ ਵਸਲਾ ਕਬਰ 'ਚ ਆਵਾਜ਼ ਆਈ, ਦੁਆ ਮਾਂ ਇਨਸ਼ਾਅੱਲਾ ਖੈਰ ਹੋਵੇ, ਮੈਂ ਅੱਜ ਡਿੱਠਾ ਹੈ ਮੇਰੀ ਅੰਮਾ ਦੇ ਵਾਲ ਖੁੱਲ ਗਏ। ਸ਼ਾਬਾਸ਼ ਰੋ ਪਿਆ ਨਾ, ਇਸ ਗੱਲ ਦਾ ਇੰਤਜ਼ਾਰ ਆਈ ਤੁਹਾਡੇ ਬੈਠ ਬੁਲੰਦ ਹੋ ਗਏ। ਜਾਂ ਥੋੜ੍ਹੀ ਦੇਰ ਬਾਅਦ ਗਰਦ ਫੱਟੀ ਅਤੇ ਬਾਕਰ ਇਮਾਮ ਆ ਗਏ, ਪੰਜਵੇਂ ਇਮਾਮ ਆ ਕੇ ਮੋਢੇ 'ਤੇ ਹੱਥ ਰੱਖਿਆ, ਦਾਦੀ ਮੇਰਾ ਸਲਾਮ। ਇੰਝ ਵੇਖ ਕੇ ਪਈ ਦੀ, ਸੱਜਾਦ ਹੈ ਨਹੀਂ ਦਾਦੀ, ਮੈਂ ਬਾਕਰ ਆ। ਕਬਰ ਤੇ ਹੱਥ ਰੱਖ ਕੇ ਪਿਆ ਦੀ, ਅਲੀ ਦੀ ਧੀ ਨੌਕਰਾਣੀ ਸਮਝ ਕੇ ਸਜਾਦ ਨਹੀਂ ਆਇਆ। ਲਾਲੇ ਮੂਸੇ ਵਾਲਿਆ ਤੇਰੇ ਮੂੰਹ ਵਿੱਚ ਜ਼ੁਬਾਨ ਹੈ ਤੇਰੀ, ਹਾਏ ਜ਼ਰੂਰ ਆ ਜਾਵੇ। ਸਜਾਦ ਦਾ ਨਾਮ ਆਇਆ ਬਾਕਰ ਹੱਥ ਬਣ ਗਿਆ ਤੇ ਦਾਦੀ ਗਿੱਲੇ ਨਾ ਦੇ, ਉਹਨੂੰ ਜ਼ਹਿਰ ਮਿਲ ਗਈ ਹੈ। ਜਿਹੜਾ ਬੰਦਾ ਅਜੇ ਤਾਈਂ ਨਹੀਂ ਰੋ ਸਕਿਆ, ਹੱਥ ਬਣ ਕੇ ਦੀਏ ਬਾਕਰ ਲਾਲ, ਮੈਂ ਕਦੇ ਕੁਝ ਨਹੀਂ ਮੰਗਿਆ, ਅੱਜ ਤੇਰੇ ਤੋਂ ਮੰਗਦੀ ਆ, ਮੰਗਦੀ ਉਹ ਕੁਝ ਪਈਆਂ, ਮੇਰੀ ਜ਼ਿੰਦਗੀ ਵਧਾ, ਮੈਨੂੰ ਨਾਲ ਮਦੀਨੇ ਲੈ ਜਾ। ਜਿਹਦੇ ਹੱਥ ਮਾਤਮ ਦੀ ਲਕੀਰ, ਕਿਉਂ ਦਾਦੀ ਬੀਬੀਆਂ ਦੀ ਜਾ ਕੇ ਵੇਖਾ ਤੜਪਦਾ ਕੀ ਮੈਂ, ਬੀਬੀਆਂ ਦੀ ਜਿਹਨੂੰ ਬਾਜ਼ਾਰ ਖਾ ਗਏ ਉਹਨੂੰ ਜ਼ਹਿਰ ਕਿਉਂ। ਰੋ ਲੈ ਰੋ ਲੈ ਰੋ ਲੈ, ਅਗਲੇ ਸਾਲ ਜਦ ਹੋਣੇ ਉਸ ਰੋਣੇ ਆ, ਜਿਹੜਾ ਹਲਕੇ ਦਾ ਮਾਤਮੀ ਹੈ ਮੇਰਾ ਸਾਥ ਦਿੰਦਾ ਹੈ। ਹੁਣ ਪਿਆਦਾ ਜਿਹੜਾ ਅਮੀਰ ਬੰਦੇ ਉਸ ਨੂੰ ਇਜਾਜ਼ਤ ਦੇ, ਬੰਦਾ ਮਜਲਾ ਸਿੱਧ ਜਾ ਸਕਦਾ ਹੈ। ਜਿਹੜਾ ਗਰੀਬਾਂ ਦੀ ਗੁਰਬਤ ਕਰੋਵੇ ਉਹਨੂੰ ਜੁਮਲਾ ਸੁਣਾ ਦੇ, ਛੋਟਾ ਫੇਰਾ ਵੱਡੇ ਨੂੰ ਪਿਆ ਦੇ ਦੋ ਦੋ ਦੇ
ਜਿਹੜਾ ਬੰਦਾ ਹਲਕੇ ਦਾ ਮਾਤਮੀਏ ਜਲਦੀ ਜਨਾਜ਼ਾ ਨਹੀਂ ਯਾਦ ਹੈ ਵਸਦੇ ਵੇਲੇ ਮਾਂ ਆਖਿਆ ਕੋਈ ਇਕੱਲਾ ਜਨਾਜ਼ਾ ਵੇਖੋ ਜਨਾਜ਼ਾ ਛੁੜਿਆ ਨਾ ਹੋ ਸਕਦੇ ਉਹ ਤੁਹਾਡੀ ਇੰਤਜ਼ਾਰ ਹੋਏ ਅਕਲ ਮਾਰ ਕੇ ਫਿਰ ਲਾ ਗਈ ਜਨਾਜ਼ਾ ਪੜਾਵਣਾ ਹੈ ਆਖਿਰ ਮੌਲਾ ਫਰਮਾਇਆ ਜਲਦੀ ਆਓ ਮੈਨੂੰ ਇੰਤਜ਼ਾਰ ਹੀ ਤੁਹਾਡੀ ਆਇਆ ਆਇਆ ਹੀ ਉਹ ਬੰਦਾ ਜਿਹੜਾ ਹੱਥ ਰੱਖਦਾ ਮਾਤਮ ਨਿਕਲ ਸਕਿਆ ਸਫ਼ਾ ਬਣ ਗਈਆਂ ਮੈਂ ਤੁਹਾਡੇ ਤੇ ਸਵਾਲ ਕਰਦਾ ਸ਼ਰੀਅਤ ਦਾ ਕਾਨੂੰਨ ਹੈ ਜਨਾਜ਼ਾ ਪੜਨ ਤੋਂ ਪਹਿਲੇ ਵਾਰਸਾਂ ਤੋਂ ਇਜਾਜ਼ਤ ਲਵੀ ਨਹੀਂ ਹੈ ਅੱਗੇ ਮੇਰੇ ਮੌਲਾ ਬਾਕਰ ਖੜੇ ਹੋਏ ਕੰਨ ਵਾਲਾ ਕੇ ਪਿਆ ਦਿੰਦਾ ਉਹ ਇਜਾਜ਼ਤ ਦੇ ਤੇਰੀ ਮਾਂ ਦਾ ਜਨਾਜ਼ਾ ਪੜਾ ਹੱਥ ਵੱਲ ਕਿਆ ਦੇ ਮੇਰੀ ਮਾਂ ਸੈਯਦਾ ਦੇ ਹਾਂ ਇਹ ਤੁਹਾਡੀ ਮਾਂ ਹੈ ਕਫਨ ਦੇ ਬੰਦ ਖੋਲੇ ਅਕਲ ਮਾਰ ਕੇ ਦੇ ਅੰਮਾ ਅਸੀਂ ਮਿਲਣ ਆਏ ਆ ਮਾਂ ਦਾ ਨਾਮ ਆਇਆ ਅਕਲ ਮਾਰ ਕੇ ਦੇ ਮੈਨੂੰ ਮਾਂ ਅੱਲਾਹ